رب العالمين بحق محمد وآل محمد اول و آخر سلسلہ ذکر عذاب مستجاب فرما بانیان مجلس دے مرحومین اور مرحومات دے درجات نو بلند فرما قبر حشر دیاں منزلاں آسان فرما حاضرین مجلس دیاں پریشانیاں دور فرما جو چلے گئے نے انہاں دی مغفرت فرما ولائے علی اور حب اہل بیت تے قائم و دائم فرما ولی الامر دا ظہور فرما بے رحمت کا یا ارحا مراحمین اول و آخر بابا دے بلند صلوات مقدس پاکیزہ ماحول جو اپنے اپنے مرحومین نو یاد کرو ایک صلوات انہاں دے سارے کچھ بہن بھائی بے وارث گئے جنہاں دا بعد وچ پڑھن والا کوئی نہیں ایک صلوات انہاں دے ثواب واسطے اعوذ باللہ من الشیطان الرجیم بسم اللہ الرحمن الرحیم الحمد للہ وکفا والسلام علی عباده الذین اصطفا خصوصاً علی ابی القاسم محمد المصطفى واہل بیته الطیبین الطاہرین الشرفاء اما بعد فقد قال الله تبارك وتعالى في كتابه المجيد بسم الله الرحمن الرحيم وما ارسلناك الا رحمة للعالمين زی قدر زی عزت سامعین مجلس مدبانہ گزارش ہے کہ ماہ مقدس میری مراد ہے ربیع الاول پہلا مہینہ جس نو اللہ پاک نے نام دیتا ربیع الاول ربی میں نے بہار ربی میں نے بہار اول میں نے پہلی تو نام ہی دلالت کرتا ہے نہ ہی خبر دے رہا ہے کہ اے بہار اول بہاراں ہور بھی ہیں جویں ناظم ممبر اعلان کرے کہ پہلا ذاکر مجلس پڑھ رہے تو سنن والے نے اپنے آپ ہی سمجھ آ گئی کہ ہور بھی ذاکر ہے
तो ये महीना इंतहाई सलाम पढ़न दा महीना है, सलवात पढ़न दा महीना है। इस महीने च हजूर दी आमद है और आलमे इस्लाम हजूर दी आमद दी खुशी करता है और उस दिन का नाम है ईद। अगो तुसी बोलो हाँ ईद मिलादुन नबी। ईद मैंने खुशी, मिलाद मैंने आमंत, ते नबी मैंने नबी। शिया मज़हब ने मार भी बड़ी खाधी, कुट भी बड़ी खाधी, लाशा भी बड़ियाँ चाहिया, मैसा भी बड़ियाँ कराइया, मगर तुसी जित गए, अल्लाह ने तुहानू फतह दे दिती। और वो फतह किवें दिती कि सवाए मसलक शिया तो सारे लोग आंदे आन के हजूर नबी बने ने 40 साल बाद, लदा द्वाडे मैसां ते पैसे पूरे हो गए, तुसा अज मनवा लिया जश्न ईद मिलाद अहमद नहीं मिलादुन नबी। जदा आया है नबी, जदन आया है उदन नबी है, यही तुसी मनवाना चाहते हो, वो तो मनी गए। अच्छा रिया मसला कि हजूर 9 नाए ने 12 नाए ने या 17 आए ने, ये कोई एडी बहस वाली गल है। बहस वाली गल है कि नबी कदन बने ने, अच्छा जी हुण उससे एक छोटी जी मिसाल देने आपां। मैं मजलिस पाक वास्ते हाजिर होया, आया मैं, आया मैं, की नाम तुहाडे? तेरा नाम की? तुसी तैयब नूं पुछदे हो रियाज शाह किहड़े वेले आया, तुहाडा नाम? तुसी फिदा हुसैन नूं पुछदे हो रियाज शाह किहड़े वेले आया, तुसी मेरे कोल क्यों नहीं पुछदे? कोई शिया मौलवियां तो पुछता फिरदा है हजूर कदन नबी बने ने, कोई सुन्नी मौलवियां तो पुछता फिरदा है हजूर नबी कदन बने ने, कोई देवबंदियां तो पुछता फिरदा है, कोई आले हदीसां तो पुछता फिरदा है, कोई शहरां तो पुछता फिरदा है, कोई जाकरां तो पुछता फिरदा है। वो खुदा दे बंदे आओ सारे मिल के हजूर नूं ही पुछिए कि तुसी नबी कदन बने हो, तो हजूर ने फरमाया कुन तो नबीयन आदमो बैन अल माए बत्ती। वक्त बने हैं शमसो कमर दे बाद, मैं समझा नहीं सकिया, नहीं कोई कमी रह गई है, मैं आख्या तो आसान ही है बिल्कुल, कि वक्त बने हैं, पहले सूरज बने हैं, फिर चन बने हैं, उना दी वजह तो वक्त बने हैं। तो मैं नालायक की दसा
ਕਿ ਹਜ਼ੂਰ ਨਬੀ ਕਿਸ ਵਕਤ ਬਣੇ ਨੇ, ਕਿਉਂ ਸੂਰਜ ਵੀ ਮੁਹੰਮਦ ਦੇ ਸਦਕੇ ਬਣਿਆ ਹੈ ਅਤੇ ਚੰਨ ਵੀ ਮੁਹੰਮਦ ਦੇ ਸਦਕੇ। ਯਾਨੀ ਕਿ ਉਸ ਵਕਤ ਵੇਲਾ ਹੈ ਕੋਈ, ਅਜੇ ਟਾਈਮ ਬਣਿਆ ਹੀ ਹਜ਼ੂਰ। ਮੈਂ ਇੱਕ ਹੋਰ ਮਿਸਾਲ ਦਿਆਂਗਾ ਉਹਨਾਂ ਲੋਕਾਂ ਦੇ ਜੀ, ਆਖਰ 'ਚ ਕਿਉਂ ਆਏ, ਜਦ ਬਣੇ ਸਾਰਿਆਂ ਤੋਂ ਪਹਿਲੇ ਨੇ ਅਤੇ ਆਏ ਸਾਰਿਆਂ ਤੋਂ। ਜਦਣ ਵੀ ਕੋਈ ਵੱਡਾ ਬੰਦਾ ਸਹੀਵਾਲ ਆਉਂਦਾ ਹੈ, ਉਸ ਤੋਂ ਪਹਿਲੇ ਇੰਤਜ਼ਾਮੀਆਂ ਆਉਂਦੀ ਹੈ, ਉਹ ਆਪ ਪਹਿਲੇ ਕਦੀ ਵੀ ਨਹੀਂ ਆਇਆ। ਪਹਿਲੇ ਇੰਤਜ਼ਾਮੀਆਂ ਆਉਂਦੀ ਹੈ, ਉਹ ਆ ਕੇ ਮਾਹੌਲ ਬਣਾਉਂਦੀ ਹੈ, ਸਫਾਈ ਕਰਦੀ ਹੈ, ਚੂਨਾ ਕੇਲੇ ਫੁੱਲ ਬੱਤੀਆਂ, ਉਹ ਬਾਅਦ 'ਚੋਂ ਆਉਂਦਾ। ਦਾਦ ਮਕਸਦ ਨਹੀਂ, ਮਕਸਦ ਇਹ ਪੈਗਾਮ, ਕਿਉਂਕਿ ਮੈਂ ਮਜਲਿਸ ਪੜ੍ਹਨ ਲੱਗਿਆ ਨਾ ਸੱਯਦ ਹਾਂ, ਨਾ ਸ਼ਾਹ ਹਾਂ, ਨਾ ਰਿਆਜ਼ ਹਾਂ, ਮਜਲਿਸ ਪੜ੍ਹਨ ਲੱਗਿਆ ਮੈਂ ਇਸ ਘਰ ਦਾ ਕੰਮੀ ਬਣ ਜਾਂਦਾ। ਔਰ ਕੰਮੀ ਬੰਦੇ ਦਾ ਪੁੱਤਰ ਉਹ ਹੀ ਹੁੰਦਾ ਹੈ ਕਿ ਪੈਗਾਮ ਉਤਨਾ ਦੇਵੇ ਜਿਤਨਾ ਮਾਲਕਾਂ ਦਿੱਤਾ ਹੈ। ਮਾਸ਼ਾ ਅੱਛਾ ਜੀ, ਗੁਜ਼ਾਰਿਸ਼ ਇਹ ਹੈ ਕਿ ਇੰਤਜ਼ਾਮੀਆਂ ਪਹਿਲੇ, ਯਕੀਨ ਕਰ ਜਾਓ ਮੇਰੀ ਬਾਤ, ਆਦਮ ਅਲੈਹਿ ਸਲਾਮ ਤੋਂ ਲੈ ਕੇ ਈਸਾ ਅਲੈਹਿ ਸਲਾਮ ਤੱਕ ਸਾਰੇ ਆ ਕੇ ਇੰਤਜ਼ਾਮ ਕਰਦੇ ਰਹੇ ਨੇ। ਅੱਲਾ ਭੇਜਦਾ ਰਿਹਾ ਹੈ, ਜਾਓ ਮਾਹੌਲ ਬਣਾਓ ਜਿੱਥੇ ਮੈਂ ਮਹਿਬੂਬ ਨੂੰ ਭੇਜਾਂ। ਕੋਈ ਨਬੀ ਐਸਾ ਨਹੀਂ ਜਿਸ ਨੇ ਹਜ਼ੂਰ ਦੇ ਆਖਰ 'ਤੇ ਆਉਣ ਦੀ ਬਸ਼ਾਰਤ ਨਾ ਦਿੱਤੀ। ਤੌਰਾਤ ਗਵਾਹ ਹੈ, ਜ਼ਬੂਰ ਗਵਾਹ ਹੈ, ਇੰਜੀਲ ਗਵਾਹ ਹੈ, ਸਹੀਫੇ ਗਵਾਹ ਨੇ, ਕੁਰਾਨ ਗਵਾਹ। ਅੱਲਾ ਕਰੇਗਾ ਮੈਂ ਕਾਮਯਾਬ ਹੋ ਜਾਵਾਂਗਾ ਸਮਝਾਉਣ 'ਚ, ਅੱਲਾ ਮੇਰੀ ਮਦਦ ਕਰੇਗਾ। ਹਜ਼ੂਰ ਤੋਂ ਪਹਿਲੇ ਜਨਾਬੀ ਈਸਾ ਆਏ ਨੇ। ਕੌਣ ਆਏ ਨੇ ਜੀ, ਫਿਰ ਬੋਲੋ ਜੀ। ਤੋ ਅੱਲਾ ਪਾਕ ਨੇ ਕਿਹਾ ਈਸਾ ਜਲਦੀ ਜਾ ਅਤੇ ਜਲਦੀ ਆ। ਅੱਛਾ, ਗੁਜ਼ਾਰਿਸ਼ ਇਹ ਹੈ, ਤਵੱਜੋ ਹੋਏਗੀ ਅਤੇ ਵਰਨਾ ਜ਼ਾਇਆ ਹੋ ਜਾਏਗਾ। ਬਹੁਤ ਜ਼ਿਹਨੀ ਤਵੱਜੋ, ਜ਼ਿਹਨੀ ਤਵੱਜੋ, ਕੰਨ ਨਹੀਂ ਦਿਮਾਗ। ਆਵਾਜ਼ ਕੁਦਰਤ ਆਈ, ਈਸਾ ਜਲਦੀ ਜਾ ਔਰ ਜਲਦੀ ਆ ਕਿ ਮਾਹੌਲ ਠੀਕ ਹੈ। ਤੋ ਜਨਾਬੀ ਇਸੇ ਨੇ ਕਿਹਾ ਕਿ ਹੁਕਮ ਤੇਰਾ ਹੈ ਜਲਦੀ ਜਾ ਔਰ ਤੇਰਾ ਹੁਕਮ ਹੈ ਜਲਦੀ ਆ, ਲਿਹਾਜ਼ਾ ਮੈਂ ਤੇਰੀ ਜ਼ਾਤ ਨਾਲ ਵਾਅਦਾ ਕਰਨਾ, ਹਰ ਦੁਨੀਆ 'ਤੇ ਜਾਣ ਵਾਲਾ ਬਾਪ ਦਾ ਮੁਹਤਾਜ ਹੈ, ਆਉਣ ਵਾਸਤੇ ਮੌਤ ਦਾ ਮੁਹਤਾਜ ਹੈ। ਮੈਂ ਤੇਰੀ ਜ਼ਾਤ ਨਾਲ ਵਾਅਦਾ ਕਰ ਲਾਂ, ਮੈਂ ਈਸਾ ਜਾਣ ਲੱਗਿਆਂ ਬਾਪ ਦਾ ਇੰਤਜ਼ਾਰ ਨਹੀਂ ਕਰਾਂਗਾ, ਆਉਣ ਲੱਗਿਆਂ ਮੌਤ ਦਾ ਇੰਤਜ਼ਾਰ ਨਹੀਂ ਕਰਾਂਗਾ।
ماشاءاللہ جی ماشاء مدبانہ گزارش ہے کہ فرقہ تو بچو، فرقہ نفرت ہے، اسلام محبت ہے۔ شناختی کارڈ تے فرقہ نہیں لکھے یا اسلام لکھے۔ اچھے دن بناؤ، اچھے ماحول بناؤ، اچھی گفتگو کرو، مدبر گفتگو کرو، ستاؤ نہیں سمجھاؤ، دور نہ کرو قریب کرو۔ فرقہ توڑن دا نام ہے، اسلام جوڑن دا۔ اور جڑا شیعہ نہ بولے اس سے مین دکھ لایا جائے گا۔ اسلام اور فرقے میں کیا فرق ہے؟ فرقہ مارنے کا حکم دیتا ہے کہ اس کو مار دو، اسلام قاتل کو بھی شربت پلانے کا حکم دیتا ہے۔ اتنے جھوٹے قصے ساڈے پنجاب جو سنائے گئے عرساں تے تے میلیاں تے، ہی رانجا سسی پنو وہ روکیے لیلا مجنو سونی مہیوال، سب جھوٹ سب جھوٹ سب جھوٹ، مبالغہ مفروضے، خود ساختہ، نہ سر نہ پیر۔ تے لوگوں نے ایڈے شوق نال سنے کہ یہ جی عشق ہے، یہ عشق نہیں، یہ دو گھران دی غیرت دی نیلامی ہے۔ کیا کوئی عزت والا بندہ برداشت کرے گا کوئی تھی دے اس طرح شیر پڑے گا؟ کیسے غلط رنگ تے لا دیتا لوگ، نسلاں تباہ کر دیتیاں، برباد کر دیتی۔ اے عشق ہے، عشق تے ایک پاک شہدہ نا ہے۔ 53 سال میں ذاکری کرنے ہو گئے نے، سارا پنڈال اٹھ کے کھڑا ہو جائے، میری محنت دی قیمت نہیں، جو دیو گئے میں محبت سمجھ کے قبول کر لاں گا۔ عشق کائنات جو اکو ہویا ہے، باقی عشق دا کاروبار ہویا ہے، تجارت ہوئی ہے، فریب ہویا ہے، عشق دے نام تے دھوکھا ہویا ہے، عشق ہی کوئی ہویا ہے۔ اور 53 سال چ رتو والی نہیں پتہ لگا کہ اللہ نے محمد و آل محمد دے گھر نال زیادہ عشق ہے یا محمد و آل محمد نو اللہ نال زیادہ عشق ہے۔ این عشق کا خیال، این عشق کا خیال۔ اللہ سارے بولو گے، اونچا بولو گے، حیدری اللہ۔ علامہ تلاڑا صاحب پہنچ گئے، ہوں تو دو تقریر سننیا پینیا نے۔ جا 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 جا، ہاں جی ماشاء اللہ جی ماشاء، ہوں تو دو تقریر ہیٹ اتنے سننیا پینیا۔ بس انجی سمجھا جی، جی موٹر وے تے جرمانہ ہو جاتا ہے، برداشت کر لیا۔ ہوں میرے بعد بھی تقریر ہی ہونی ہے اور پھر کوئی قصیدے والا آئے گا۔ اچھا بسم اللہ جی، اللہ عزت دے، اللہ عزت۔ عشق کائنات جو اکو ہویا ایدا نا عشق،
उसने इस घर नाल कीता है, इस घर ने उसने उन्हों से एक दलील दे दे। रबीउल अव्वल दे हवाले नाल तकरीर, बंदे दे ना कितने होंदे ने, पूछा बोलो जरा, नहीं नहीं सारे बोलो, खैर आई जेड़े फ्रंट है जिम्मेवारी उहदी हुंदी है। पिछलियां सवारियां सुतियां भी रहन ते कनैक्टर कदी नहीं जगाईयां, फ्रंट सीट वाले ते लिखिया हुंदा है सोना, ये तुहाड़ी जिम्मेवारी है। हाँ दाद भी तुसें ही देनी है, नारे पिछले ते मुण बैठे हुंदे नो को जगह उत्थे हुंदी उत्थे बैठ। हाँ जी ना कितने हुंदे ने, एक ठीक हो, शनाख्ती कार्ड कटो खाते कितने लिखे हैं, एक ठीक हो गए। कुराने पाक आज जाके शामी खोले आ जाए, शाम जैसे मजलिस तो जाओ, एक पास से 99 ना अल्लाह दे लिखे ने ते एक पास से 99 ना हजूर दे लिखे ते ना कितने होंगे ने, एक ठीक हो गया। उसका नाम है अल्लाह, जरा उत्ते हद जाता है ने बुजुर्गी अजमत वास्ते जाता है, अल्लाह जितना उत्ते उतना ही हर पासे और पास बुलंदी वास्ते हाथ उत्ते, अल्लाह की जात लैके इशारा नहीं, हर जगह ठीक हो गया जी। हाँ जी, उसका नाम अल्लाह, हजूर का नाम अहमद, जिहड़ा अल्लाह ने रखिया जी, कई नाम है अहमद, अहमद नहीं अहमद, मुहम्मद अल्लाह ने नहीं रखिया, हजूर का जड़ा इसमें पाक मुहम्मद है सल्लल्लाहु अलैहि वसल्लम, ये दादे पाक ने रखिया जी हजरत अब्दुल मुत्तलिब। हूँ अगों इससे मैं हूँ की करा, मैं बंदा छोटा घर वड्डा है, मेरी पहुँच नहीं, जितनी मेरी पहुँच है जितनी मेरी कोशिश है मैं वो कर रहा, जिमें सजदे जाके आखी दा सुबहान रब्बी अल आला वाबे हमदे ही, कि तेरी जात आला है, ते फौरन फिर सजदे चो सर चाण लगे आखी दा अल्लाह अकबर, कि मैंने समझ आई है तू आला है, अल्लाह अकबर तू इस तो भी बुलंद है, मैं तू इस तो भी वड्डा है। तो जो मैं कह रहा मैं इतनी मेरी पहुँच है घर ते वड्डा, अल्लाह ने ना रखिया अहमद, दादे पाक ने माशा, ये हुण उलमा बेहतर जानते ने, जिहड़ी वड्डी दुनिया है वह बेहतर जानते ने, कि जिहड़ा नाम कुरान चो अल्लाह है वह एक बारी आया है, जिहड़ा दादे रखिया है वह चार बारी आया है, और जिहड़ा नाम अल्लाह ने रखिया है वह कलमे च पढ़ना मना है, जिहड़ा दादे रखिया है वह वाजब है। माशा माशा वाजब समझ के मेरे नाल बोलोगे नाराए रिसाला, ठीक हो या। अच्छा जी ना कितने होंगे ते कुरान कितने लिखे है, 99 ते हजूर दे भी उदा अल्लाह इदा अहमद, ये बाकी अठाने अठाने की है। सैयदा नसले रसूल हाँ, काबे दा हाजी हाँ, इमाम दा दवार हाँ, हुसैन दा जाकिर हाँ, जिंदगी ते शक है, मौत ते यकीन है, कबर अंधेरी है, माशर सख्त है, जहन्नम नाकाबले बर्दाश्त है,
मैं झूठ बोलता पियावां क्यामत वाले दिन शक्ले इंसानी च ना उठा ते हजूर मेरी शफात ना करन ते जिद दा इलाज कोई नहीं उहदा नां अल्लाह है इहदा नां आमद है बाकी 98 इश्क ते मुहब्बत दी बाजी है ओ इहदे रखदा रिहा है इह उहदे रखदा रिहा प्यार बस बहुत मेहरबान देखो ना गुजारिश है बे तुसी हजूर दी उम्मती बैठे हो मैं भी उम्मती हाँ हजूर इस वक्त असी जिस काम वास्ते आए हैं वो कोई साडा जाती काम है ही नहीं साड़ी ये दुनिया है ही नहीं मैं तो वादा उला शरीर कसम मोमनीन दिया पैरों से हथ रख के आता रहा ना बी तुसी मजलस नू सुन के तेदा इत्थे अजर ना मंगया करो तुसी आखो बी सन इस महफल मजलस दा अजर इत्थे नहीं चाहिदा सन मरन दे बाद मैं गुजारिश करा कुछ चीज़ा ने जिन्हों का इतने मंग लो अल्लाह तो हर वक्त मंगो उसकी जात देने वाली वसीला इन्हों का हो मगर एक अमल मखसूस कर लो वक्फ कर लो कि एदा मैंने इतने नहीं चाहिदा एदा मैंने उत्थे क्यों ये थोड़ी जिंदगी है इतने थोड़िया जरूरत ने उत्थे बहुत ज़्यादा अच्छा दूसरा आखरत ते यकीन हो जाएगा कि वाकई आखरत है ईमान आखरत ते वाज बात नू समेटिए पढ़न वाले बहुत ज़्यादा मैं एक छोटी जी गुजारिश करा ना 17 ते इतराज करो ना 12 ते इतराज करो ना 9 ते इतराज इदी पिरा बैठ के परियों मना लो पंचायत बढ़ा लो क्यों किताबां च नौ ही लिखी है अगो तुसी बोलो जरा उचा बोलो 17 हुण असी तो उसे कोई नहीं सा हुण परियों ही बनती है पंचायत बनती पंचायत बना ले इंसान दे दो सिलसिले ने कितने जी दो जरा उचा बोलो थोड़ा जा दो एक है उसका आना अगो तुसी बोलो एक आना जिंदगी जाना मौत इन दोहां दे विचों तुसी बाजी बड़ा नहीं इत्थे आ जाओ नहीं आ जाओ ਤੁਹਾਡਾ ਵੀ ਇਸੇ ਸ਼ੋਭੇ ਨਾਲ ਸਿਲਸਿਲਾ ਹੈ ਵੀ ਤੁਸੀਂ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਫੈਸਲੇ ਕਰਦੇ ਹੋ ਤੇ ਮੈਂ ਗਰੀਬ ਦੀ ਵੀ ਸੁਣ ਕੇ ਫੈਸਲਾ ਕਰਿਆ एक है आना एक है आना मखफी है मखफी समझ लो पोशीदा छुपे आ गैर मारूफ जाना मशहूर है उस ते दो दलीलां दे देंगा मेरे ख्याल च इत्मीनान हो जाएगा अज तक पदाइश का ऐलान नहीं होता मस्जिद चो कि फलां घर बच्चा पैदा होया है वफात का ऐलान जी किसका ऐलान होता है जी वफात और चलो वफात का ऐलान होया तो फिर जनाजे का ऐलान होया जिन्हें नहीं सुनिया उन्हें भी सुन लिया
ਫਿਰ ਕੁਲਾਂ ਦਾ ਐਲਾਨ ਹੋਇਆ। ਹੁਣ ਤੁਹਾਡੇ ਹੱਲ ਪਤਾ ਨਹੀਂ ਜੁਮੇਰਾਤ ਕਰਦੇ ਨੇ ਕਿ ਨਹੀਂ ਕਰਦੇ, ਮੁਖਤਲਿਫ ਇਲਾਕਿਆਂ 'ਚ ਰਿਵਾਜ ਨੇ, ਸਾਡੇ ਹੱਲ ਤੱਕ ਜੁਮੇਰਾਤ ਹੁੰਦੀ। ਫਿਰ ਜੁਮੇਰਾਤ ਹੋਈ, ਦਸਵਾਂ ਹੋਇਆ, ਚਾਲੀਸਵਾਂ ਹੋਇਆ, ਲਿਆਦਾ ਆਮ ਲੋਕਾਂ ਨੂੰ ਪਤਾ ਲੱਗ ਗਿਆ ਕਿ ਫਲਾਂ ਸ਼ਖਸ ਫੌਤ ਹੋ ਗਿਆ। ਪੈਦਾਇਸ਼ ਮਖਫੀ ਹੁੰਦੀ, ਇਹਦਾ ਕਦੀ ਐਲਾਨ ਨਹੀਂ ਹੋਇਆ। ਪੈਦਾਇਸ਼ ਦੀ ਕਦੀ ਕੁਲਖਾਨੀ, ਪੈਦਾਇਸ਼ ਦਾ ਕਦੀ ਚੇਲਮ ਨਹੀਂ ਹੋਇਆ। ਵਫਾਤ ਮਸ਼ਹੂਰ ਹੁੰਦੀ, ਪੈਦਾਇਸ਼ ਘਰ ਵਾਲੇ ਲੱਡੂ ਵੰਡਣ, ਘਰ ਵਾਲੇ ਤੋਂ ਫਿਰ ਪੁੱਛਦੇ ਨੇ ਵੀ ਲੱਡੂ ਕਿਹੜੀ ਗੱਲ, ਉਹ ਆਉਂਦੇ ਨੇ ਅੱਲਾ ਨੇ ਬੇਟਾ ਦਿੱਤਾ ਹੈ, ਤੋ ਫਿਰ ਪਤਾ ਲੱਗ ਕੌਣ ਸੁਣ ਰਿਹਾ ਹੈ ਕੌਣ ਨਹੀਂ ਸੁਣ ਰਿਹਾ। ਜੁਮਲੇ ਦੇ ਬਾਅਦ ਫੈਸਲਾ ਹੋ ਜਾਣਾ ਹੈ ਵੀ ਮੈਂ ਉਂਝੇ ਬੁੱਢਾ ਬੰਦਾ ਖਪਨਾ ਪਿਆ ਜਾਂ ਕਿਸੇ ਦੇ ਪੱਲੇ ਵੀ ਕੋਈ ਸ਼ੈ ਪਈ ਹੈ। ਵਫਾਤ ਮਸ਼ਹੂਰ ਹੈ, ਵਿਲਾਦਤ ਮਖਫੀ ਹੈ। ਕਰੋ ਵਜ਼ੂਤ, ਰੱਖੋ ਸਿਰ 'ਤੇ ਕੁਰਾਨ 'ਤੇ ਫੈਸਲਾ ਕਰੋ। ਮੈਂ ਵਕੀਲ ਬਹਿਸ ਪਿਆ ਕਰਨਾ, ਤੁਸੀਂ ਜੱਜ ਬਣ ਕੇ ਫੈਸਲਾ ਕਰੋ। ਦਲੀਲ ਕਮਜ਼ੋਰ ਹੋਵੇ ਅਤੇ ਮੇਰਾ ਗਿਰੇਬਾਨ ਆਖਰੀ ਬੰਦਾ ਜਿਹੜਾ ਹੈ ਉਹਨੂੰ ਵੀ ਆਕਾ ਸਲੇ, ਉੱਥੋਂ ਉੱਠ ਕੇ ਆਵੇ, ਹਰ ਬੰਦੇ ਨੇ ਹੱਕੇ ਉਹ ਉੱਠੇ, ਮੇਰਾ ਗਿਰੇਬਾਨ ਨੱਪੇ, ਮੇਰੇ ਮੂੰਹ 'ਤੇ ਤਮਾਚੇ ਮਾਰ ਕੇ ਮੈਨੂੰ ਬਾਰਗਾਹ 'ਚੋਂ ਕੱਢ ਦੇਵੇ। ਉਹ ਵੀਡੀਓ ਬਣਦੀ ਹੈ ਪਈ, ਉਹਦਾ ਰਾਈਟ ਹੈ, ਉਹਦਾ ਹੱਕ ਹੈ। ਉਹ ਖੁਦਾ ਦੇ ਬੰਦੇ, ਜਿਨ੍ਹਾਂ ਬੰਦਿਆਂ ਨੇ ਮਦੀਨੇ 'ਚ ਰਹਿ ਕੇ ਮੁਹੰਮਦ ਦੀ ਵਫਾਤ ਦਾ ਪਤਾ ਨਹੀਂ ਲੱਗਾ, ਉਹਨਾਂ ਤੋਂ ਵਿਲਾਦਤ ਪੁੱਛਦਾ ਕਰਨਾ ਹੈ? ਥੋੜ੍ਹਾ ਹੋਰ ਆਸਾਨ ਕਰ ਦੇ, ਥੋੜ੍ਹਾ ਹੋਰ ਆਸਾਨ ਕਰ ਦੇ। ਹਰ ਸ਼ੈ ਦਾ ਕਿਸੇ ਨਾ ਕਿਸੇ ਸ਼ੋਭੇ ਨਾਲ ਤਾਲਕ, ਜੀ ਮੈਂ ਕੀ ਆਖਿਆ, ਅੱਲਾ ਇੱਜ਼ਤ। ਬਿਜਲੀ ਖਰਾਬ ਹੋ ਗਈ ਹੈ ਅਤੇ ਮਹਿਕਮਾ ਅਨਹਾਰ ਨੂੰ ਫੋਨ ਕਰੋਗੇ ਜੀ? ਅੱਛਾ, ਕਿਉਂਕਿ ਸ਼ੋਭਾ ਵਾਪਰਨ ਠੀਕ ਹੋ ਗਿਆ। ਡਕੇਟੀ ਹੋ ਗਈ ਹੈ, ਮਹਿਕਮਾ ਟੈਲੀਫੋਨ ਨੂੰ ਫੋਨ ਕਰੋਗੇ ਜੀ? ਕਿਨ ਕਰੋਗੇ? ਪੁਲਿਸ ਵਾਲਿਆਂ ਨੂੰ। ਕਿਉਂ? ਸ਼ੋਭਾ ਉਹਨਾਂ ਨੂੰ ਠੀਕ ਹੋ ਗਿਆ, ਮੁਤਲਕਾ ਠੀਕ ਹੋ। ਉਹ ਖੁਦਾ ਦੇ ਬੰਦਿਆਂ, ਉਹ ਕਿਉਂ ਲੜਦੇ ਹੋ? ਤੁਸੀਂ ਉਮਤ ਬਣੋ, ਕੀ ਕੱਢੂ ਉਹ ਫਿਰਕੇ 'ਚ? ਵਿਲਾਦਤ ਦਾ ਸ਼ੋਭਾ ਇਹ ਯਾਰਾਂ ਦਾ ਸ਼ੋਭਾ ਹੀ ਨਹੀਂ, ਯਾਰਾਂ ਦਾ ਸ਼ੋਭਾ ਹੀ ਨਹੀਂ। ਚਲੋ ਛੋੜੋ ਯਾਰ, ਮੈਨੂੰ ਛੱਡੋ, ਮੈਂ ਕੌਣ ਆ? ਕੱਢੋ ਆਪਣਾ ਮੋਬਾਈਲ, ਕੱਢੋ ਜਿਹੜਾ ਤੁਹਾਡਾ ਜਿਗਰੀ ਯਾਰ ਹੈ, ਜਿਗਰੀ, ਉਹਨੂੰ ਹੁਣ ਫੋਨ ਕਰਕੇ ਪੁੱਛੋ, ਯਾਰ ਦੱਸੀਗਾ ਮੇਰਾ ਯੋਮੇ ਪੈਦਾਇਸ਼ ਕੀ ਹੈ? ਉਹ ਕਹੇਗਾ ਭਾਈ ਕਿੱਥੇ ਬੈਠਾ ਹੈ? ਉਹ ਸ਼ਾਇਦ ਹੈ ਨਾ, ਉਹ ਮੈਂ ਤੇਰਾ ਯਾਰ ਬਣਿਆ ਸਾਂ ਕਾਲਜ 'ਚ, ਮੈਨੂੰ ਕੀ ਪਤਾ। ਅੱਛਾ, ਇਹ ਸਹੁਰੇ ਤੋਂ ਵੀ ਬੰਦਾ ਨਹੀਂ ਪੁੱਛ ਸਕਦਾ,
ਉਹਦਾ ਸ਼ੁਭ ਹੀ ਇਹ ਉਹਦਾ ਸ਼ੁਭ ਆ ਬਈ, ਕਿਉਂਕਿ ਜਿਸੇ ਬੇਟੀ ਦੇਈ ਦੀ ਹੈ, ਹਰ ਕੋਈ ਬੇਟੀ ਦੀ ਸ਼ਾਦੀ ਕਰਦਾ, ਜਿਸੇ ਬੇਟੀ ਦੇਈ ਦੀ ਹੈ ਅਤੇ ਜ਼ਿਆਦਾ ਜ਼ਿਆਦਾ ਤਹਿਕੀਕ ਕਰੀ ਦੀ ਹੈ, ਬੱਚਾ ਕਰਦਾ ਕੀ ਹੈ, ਪੜ੍ਹਿਆ ਕਿਤਨਾ ਹੈ। ਅੱਜ ਤਾਈਂ ਕਿਸੇ ਨੇ ਪੁੱਛਿਆ ਬੱਚਾ ਜੰਮਿਆ ਕਦਣ। ਅੱਛਾ, ਇਹ ਜ਼ੌਜਾ ਦਾ ਮਸਲਾ ਵੀ ਨਹੀਂ ਕਿ ਜ਼ੌਜਾ ਤੋਂ ਪੁੱਛ ਲਈ, ਜੇ ਬੀਵੀ ਨੂੰ ਪੁੱਛੋ ਮੈਂ ਦੱਸ ਕਾ ਮੈਂ ਜੰਮਿਆ ਕਦਣ ਆ, ਉਹ ਕਹਿ ਗਈ ਦਿਮਾਗ ਤੇਰਾ ਠੀਕ ਹੈ, ਇਹ ਘਰ ਵਾਲਿਆਂ ਨੂੰ ਪੁੱਛ, ਤੂੰ 30 ਸਾਲ ਦਾ ਹੈ 25 ਸਾਲ ਦਾ ਹੈ ਅਤੇ ਮੇਰਾ ਤੇਰਾ ਨਿਕਾਹ ਹੋਇਆ, ਮੈਨੂੰ ਕੀ ਪਤਾ। ਲੈ ਇਹ ਰੌਲਾ ਹੈ ਸਾਰੇ ਦਾ ਸਾਰਾ, 9 ਮਨਾਓ ਮੈਨੂੰ ਕੋਈ ਇਤਰਾਜ਼ ਨਹੀਂ, 11 ਮਨਾਓ ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂ ਹਰ ਮਹੀਨਾ ਹਜ਼ੂਰ ਦਾ ਹੈ, ਹਰ ਦਿਨ ਹਜ਼ੂਰ ਦਾ ਹੈ। 12 ਮਨਾਓ 17 ਮਨਾਓ, ਮਗਰ ਪਹਿਲੇ ਸ਼ੁਭਾ ਲੱਭੋ ਕਿ ਇਹ ਸ਼ੁਭਾ ਕਿਹਦਾ ਹੈ। ਖੁਦਾ ਰਸੂਲ ਦੀ ਕਸਮ ਹੈ, ਸ਼ੀਆਂ ਸੁਨੀਆਂ ਉਹ ਛੋੜ ਦਿਓ ਜ਼ਿੱਦਾਂ, ਆਓ ਖਾਂ ਇਹ ਉਹਨਾਂ ਨੂੰ ਪੁੱਛੀਏ ਜਿਹੜੇ ਮੁਸਤਫਾ ਦੀ ਆਮਦ 'ਤੇ ਲੱਡੂ ਵੰਡਦੇ ਰਹੇ ਨੇ ਕਿ ਉਹ 12 ਨਾ ਆਇਆ। ਇਹ ਸ਼ੋਭਾ ਕਿਹਨਾਂ ਦਾ ਹੈ, ਕਿਹਨਾਂ ਨੂੰ ਪੁੱਛਣਾ ਚਾਹੀਦਾ ਘਰ, ਅਤੇ ਜੇ ਘਰ ਵਾਲਿਆਂ ਨਾਲ ਬਣਦੀ ਨਾ ਹੋਵੇ ਤਾਂ ਫਿਰ ਪੁੱਛਣਾ ਕਿ। ਖੁਦਾ ਵਾਸਤੇ ਯਾਰ ਭਰਾ ਬਣੋ, ਤੁਸੀਂ ਇੱਕ ਦੂਜੇ ਦਿਲ ਆਜ਼ਾਰੀ ਕਿਉਂ ਕਰਦੇ ਹੋ। ਅੱਛੀ ਗੁਫ਼ਤਗੂ ਕਰੋ, ਮੁਹੱਜ਼ਬ ਗੁਫ਼ਤਗੂ ਕਰੋ। ਕੋਈ ਸੁੰਨੀ ਗੈਰ ਨਹੀਂ ਅਤੇ ਕੋਈ ਸ਼ੀਆ ਗੈਰ ਨਹੀਂ, ਧੀਆਂ ਦਿੱਤੀਆਂ ਨੇ ਧੀਆਂ ਲਈਆਂ, ਕਿਆ ਉਹਨਾਂ ਬਰਤਨਾਂ 'ਚ ਹੀ ਹੋਟਲਾਂ 'ਚ ਰਲ ਕੇ ਨਾ ਉਹ ਖਾਂਦੇ। ਕਿਉਂ ਇਤਨੀ ਨਫ਼ਰਤ ਪਾਤੀ ਗਈ ਹੈ, ਕਿਉਂ ਇਤਨੀ ਦੂਰੀ ਕਰਦੀ ਗਈ ਹੈ। ਹੱਕ ਨੂੰ ਮੁਤਲਾਸ਼ੀ ਬਣੋ, ਰਲ ਕੇ ਟੁਰੋ। ਗਾਂ ਚੋਰੀ ਹੋ ਜਾਏ ਅਤੇ ਮੁਖਤਲਿਫ ਖਾਨਦਾਨਾਂ ਦੇ ਬੰਦੇ ਖੁਰੇ 'ਤੇ ਇਕੱਠੇ ਹੋ ਜਾਂਦੇ ਨੇ, ਅਤੇ ਕਿਆ ਇਸਲਾਮ ਨੂੰ ਗਾਂ ਜਿਤਨੀ ਵੀ ਨੋ ਅਹਿਮੀਅਤ ਦਿੰਦੇ ਕਿ ਇਸਲਾਮ ਦੀ ਤਲਾਸ਼ ਏ ਹੱਕ ਵਾਸਤੇ ਇਕੱਠੇ ਹੋ। ਫਿਰਕੇ 'ਚ ਬਰਬਰੀਅਤ ਏ, ਫਿਰਕੇ 'ਚ ਨਫ਼ਰਤ ਏ। ਆਸਮਾਨ ਤੋਂ ਫਿਰਕਾ ਨਹੀਂ ਆਇਆ, ਬੋਲਿਆ ਹੀ ਨਾ ਹੁਣ ਤਾਂ ਹੁਣ ਬੋਲਣਾ, ਉੱਚਾ ਬੋਲੋ ਹਾਂ ਕੀ ਆਇਆ, ਇਸਲਾਮ ਆਇਆ। ਤੂੰ ਫਿਰ ਇਸਲਾਮ ਨੂੰ ਮੁਕੱਦਮ ਰੱਖੋ, ਫਿਰਕੇ ਨੂੰ ਮੁਕੱਦਮ ਰੱਖ ਲਿਆ। ਪਿਆਰ ਰਲ ਕੇ ਬੈਠੇ ਸੋਹਣੇ ਲੱਗਦੇ ਨੇ, ਵੱਖਰੇ ਸੋਹਣੇ ਨਹੀਂ ਲੱਗਦੇ। ਜਿਸ ਬਾਪ ਦੇ ਦੋ ਬੇਟੇ ਜੁਦਾ ਕਰ ਦੇਈਏ ਉਹ ਬਾਪ ਮਾਫ਼ ਨਹੀਂ ਕਰਦਾ, ਜਿਹੜਾ ਨਬੀ ਦੀ ਉਮਤ ਨੂੰ ਤਕਸੀਮ ਕਰੇਗਾ ਨਬੀ ਮਾਫ਼ ਕਰਦੇ। ਅਤੇ ਰਹੀ ਬਖਸ਼ਿਸ਼, ਉਹ ਕੁਰਾਨ ਔਰ ਹਦੀਸ ਮੌਜੂਦ ਹੈ, ਇਸ 'ਤੇ ਕੋਈ ਲੰਬੀ ਬਹਿਸ ਨਹੀਂ, ਬਾਤ ਖਤਮ ਹੋ ਗਈ, ਮੈਂ ਪੜ੍ਹ ਲਿਆ। ਹਜ਼ੂਰ ਦੇ ਨਾਲ ਮੁਕਾਬਲਾ ਨਾ ਕਰਿਆ ਜੇ ਕਿ ਹਜ਼ੂਰ ਦੇ ਵੀ ਦੋ ਕੰਨ ਅਤੇ ਸਾਡੇ ਵੀ, ਅਤੇ ਹਜ਼ੂਰ ਦੀਆਂ ਵੀ ਦੋ, ਬੋਲਦੇ ਹੀ ਨਾ ਹੋਦੇ ਆ, ਅਤੇ ਸਾਡੀਆਂ ਵੀ ਦੋ, ਨਹੀਂ ਨਹੀਂ ਝੂਠ ਇਹ ਕੋਈ ਗੱਲ। ਮੈਂ ਇੱਥੇ ਤਲੀ ਦੇ ਸਰਿਓਂ ਜਮਾ ਦਿਆਂਗਾ ਇੱਕੋ ਦਲੀਲ ਦਿਆਂ। ਇਹ ਹਜ਼ੂਰ ਬੈਠੇ ਨੇ, ਇਹ ਸਵਾਬੇ ਕਰਾਮ ਬੈਠੇ ਨੇ, ਇਹ ਬਾਬੇ ਜਬਰੀਲ ਏ ਹੁਣ ਵੀ ਮੌਜੂਦ ਏ, ਮਦੀਨੇ ਜਾਓ ਉਮਰੇ 'ਤੇ ਹਜ 'ਤੇ ਉੱਥੇ ਮੌਜੂਦ ਬਾਬੇ ਜਬਰੀ। ਇਹ ਜਨਾਬੇ ਜਬਰੀਲ ਦਾਖਲ ਹੋਏ ਨੇ ਦਰਵਾਜ਼ੇ 'ਚੋਂ, ਤੋ ਬਿਸਮਿਲ੍ਲਾ। ਜਨਾਬੇ ਜਬਰੀਲ ਨੇ, ਹਾਂ ਕੋਈ ਹੈ ਰਹਿ ਗਿਆ, ਆ ਜਾਓ ਆ ਜਾਓ ਆ ਜਾਓ ਸਾਰੇ ਆ ਜਾਓ, ਮਾਸ਼ਾਅੱਲਾ ਆ ਜਾਓ ਆ ਜਾਓ, ਖੈਰ ਨਾ ਖੈਰ ਹੈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਫਿਰ ਆਉਣ ਜਾਣ 'ਚ ਹੁੰਦਾ, ਮੈਂ ਦੱਸ ਪੈਂਦਾ, ਏਡੀ ਗੁੱਸੇ ਵਾਲੀ ਗੱਲ ਕਿਹੜੀ, ਕੋਈ ਗੱਲ ਨਹੀਂ, ਹੋਰ ਕੋਈ ਰਹਿ ਤਾਂ ਨਹੀਂ ਗਿਆ, ਚਲੋ ਮਾਸ਼ਾਅੱਲਾ। ਬਾਤ ਖਤਮ ਹੋ ਗਈ, ਮੈਂ ਤਾਂ ਪੜ੍ਹ ਲਿਆ ਤੁਹਾਡੇ ਲੋਕ। ਇਹ ਬਾਬੇ ਜਬਰੀਲ 'ਚੋਂ ਜਬਰੀਲ ਦਾਖਲ ਹੋਏ ਨੇ, ਜਬਰੀਲ ਨੇ ਸਲਾਮ ਕਰਕੇ ਵੇਹੀ ਦਿੱਤੀ ਹੈ, ਚਲੇ ਗਏ ਨੇ।
ਸਵਾਬੇ ਕਰਾਮ ਨੇ ਪੁੱਛਿਆ ਫਿਦਾ ਕਾ ਅਬੀ ਵੇ ਉਮੀ ਯਾ ਰਸੂਲ ਅੱਲਾ, ਸਾਡੇ ਮਾਂ ਬਾਪ ਕੁਰਬਾਨ, ਅਸੀਂ ਇੱਦੇ ਬੈਠੇ ਸਾਂ, ਤੁਹਾਡੇ ਗੱਲਾਂ ਕਿਹਦੇ ਨਾਲ ਪੈ ਕਰਦੇ ਹੋ? ਤੋ ਹਜ਼ੂਰ ਨੇ ਫਰਮਾਇਆ ਜਬਰੀਲ ਆਏ ਸਨ ਅਤੇ ਵਹੀ ਦੇ ਕੇ ਚਲੇ ਗਏ। ਦਨ ਸੁਣੀਆਂ ਸ਼ੀਆਂ ਨੇ ਆਪਣੀ ਮਾਂ ਦੀ ਪਾਕ ਥਾਈ ਦੀ ਕਸਮ ਹੈ, ਜੇ ਅੱਖਾਂ ਇੱਕੋ ਜਿਹੀਆਂ ਆਣ ਤਾਂ ਨਬੀ ਨੂੰ ਜਬਰੀਲ ਨਜ਼ਰ ਆਇਆ, ਬਾਕੀਆਂ ਨੂੰ ਨਜ਼ਰ ਕਿਉਂ? ਬੈਠੇ ਤਾਂ ਇਕੱਠੇ ਰਹੀ ਬਖਸ਼ਿਸ਼, ਬਾਤ ਖਤਮ ਹੋ ਗਈ। ਆਖਰੀ ਬਾਤ, ਅੱਲਾਹ ਪਾਕ ਨੇ ਇੱਕ ਫਰਿਸ਼ਤੇ ਨੂੰ ਭੇਜਿਆ ਕਿ ਜਾ ਕੇ ਮੇਰੇ ਮਹਿਬੂਬ ਨੂੰ ਆਖ, ਤੂੰ ਮੇਰਾ ਖਲੀਲ ਨਹੀਂ, ਤੂੰ ਮੇਰਾ ਹਬੀਬ ਹੈ। ਔਰ ਜੇ ਬੰਦੇ ਚਲੀਆਂ ਮਾਰਦੇ ਨੇ, ਯੂਸਫ ਬੜਾ ਸੋਹਣਾ ਆਈ, ਨਾ ਯੂਸਫ ਦੀ ਹੁਸਨ ਤੇਰਾ ਸਦਕਾ ਆਈ, ਅਤੇ ਐਵੇਂ ਗੱਲਾਂ ਬਣਾ ਲਈਆਂ ਨਾ, ਯੂਸਫ ਬੜਾ ਸੋਹਣਾ ਸੀ, ਜੇ ਯੂਸਫ ਐਡਾ ਸੋਹਣਾ ਸੀ ਤਾਂ ਮੈਂ ਯੂਸਫ ਦੀਆਂ ਕਸਮਾਂ ਕਿਉਂ ਨਹੀਂ ਚਾਹੀਆਂ? ਬਣਾਇਆ ਤਾਂ ਯੂਸਫ ਨੂੰ ਮੈਂ ਹੀ ਆਈ, ਅਤੇ ਬਣਾਇਆ ਤਿੰਨਵੀਂ ਮੈਂ ਹੀ ਹੈ, ਅਤੇ ਬਣਾਉਣ ਵਾਲੇ ਨੂੰ ਪਤਾ ਚੋਖਾ ਸੋਹਣਾ ਕੌਣ? ਛੱਡ ਇਹਨਾਂ ਦੀਆਂ ਗੱਲਾਂ ਯਹੂਦੀਆਂ ਦੀਆਂ, ਤੂੰ ਮੇਰੀ ਸੁਣ, ਐ ਥੋੜ੍ਹਾ ਜਿਹਾ ਨਾ, ਬੜੀ ਤਵੱਜੋ ਨਾ ਵੇਖਣ ਵਾਲੀ ਗੱਲ, ਪਰ ਮੈਂ ਥੋੜ੍ਹਾ ਜਿਹਾ ਸਰਚ ਇੱਥੇ ਰੱਖ। ਇਹ ਜਿਵੇਂ ਤੁਸੀਂ ਫੋਟੋ ਨਹੀਂ ਬਣਵਾਉਂਦੇ ਤਾਂ ਫੋਟੋ ਵਾਲਾ ਦਾ, ਹਾਂ ਮੈਂ ਸੋਹਣੀ ਫੋਟੋ ਬਣੇ, ਖੂਬਸੂਰਤ ਫੋਟੋ ਬਣੇ। ਅੱਲਾ ਨੇ ਕਿਹਾ ਮੇਰਾ ਮਹਿਬੂਬ ਥੋੜ੍ਹਾ ਜਿਹਾ ਥੋੜ੍ਹੇ। ਹਜ਼ੂਰ ਨੇ ਸਰਚ ਆਇਆ, ਆਵਾਜ਼ ਏ ਕੁਦਰਤ ਆਈ, ਵਸ਼ਮ ਸੇ ਵਜ਼ੋਹਾ, ਫਿਰ ਮੈਂ ਅੱਛਾ ਥੋੜ੍ਹਾ ਜਿਹਾ ਇਸ ਤਰ੍ਹਾਂ ਇਸ ਤਰ੍ਹਾਂ। ਹਜ਼ੂਰ ਨੇ ਇਸ ਤਰ੍ਹਾਂ ਕੀਤਾ, ਆਵਾਜ਼ ਕੁਦਰਤ ਆਈ, ਵਲ ਕਮਰੇ ਜ਼ਾ ਥਲਾ, ਫਿਰ ਮੈਂ ਜ਼ਰਾ ਕੰਘੀ ਕੱਢੇ ਨਾ ਆਪਣੀ ਕੰਘੀ। ਹਜ਼ੂਰ ਨੇ ਆਪਣੇ ਵਾਲਾਂ ਹੀ ਕੰਘੀ ਦਿੱਤੀ, ਆਵਾਜ਼ ਕੁਦਰਤ ਆਈ, ਵਲ ਲੈ ਲੇ ਇਜ਼ਾ ਸਜਾ, ਜ਼ਰਾ ਆਪਣੀ ਚਾਦਰ 'ਤੇ ਇੱਥੇ ਰੱਖ। ਹਜ਼ੂਰ ਨੇ ਆਪਣੀ ਚਾਦਰ ਇੱਥੇ, ਇਹ ਇਸ਼ਕ ਹੈ ਸਾਰੇ ਦਾ ਸਾਰਾ, ਇੱਥੇ ਚਾਦਰ ਰੱਖੀ, ਆਵਾਜ਼ ਕੁਦਰਤ ਆਈ, ਯਾ ਅਯੋ ਹਲ ਮੋਦਮ, ਫਰਮਾਇਆ ਚਾਦਰ ਇੱਥੇ ਰੱਖ, ਫਰਮਾਇਆ ਯਾ ਅਯੋ ਹਲ ਮੋਦਸ, ਫਰਮਾਇਆ ਚਾਦਰ ਖੋਲ, ਚਾਦਰ ਖੋਲ ਕੇ ਆਪਣੇ ਉੱਤੇ ਲੈ, ਅਲੀ ਨੂੰ ਹੀ ਬੁਲਾ, ਬਤੂਲ ਨੂੰ ਹੀ ਬੁਲਾ, ਹਸਨ ਨੂੰ ਹੀ ਬੁਲਾ, ਹਸਨ ਜੈਸੇ ਪੰਜ ਬਹਿ ਗਏ, ਆਵਾਜ਼ ਕੁਦਰਤ ਆਈ, ਮਲਾਇਕਾ ਰੋਜ਼ ਪੁੱਛਦੇ ਆ, ਉਹ ਕਾਇਨਾਤ ਕਿਉਂ ਬਣਾਈ ਆ, ਜ਼ਮੀਨ ਕਿਉਂ ਬਣਾਈ ਆਈ, ਆਸਮਾਨ ਕਿਉਂ ਬਣਾਇਆ ਆਈ, ਸੂਰਜ ਕਿਉਂ ਬਣਾਇਆ ਆਈ, ਇਨਸਾਨ ਕਿਉਂ ਬਣਾਇਆ ਆਈ, ਹੈਵਾਨ ਕਿਉਂ ਬਣਾਇਆ ਆਈ, ਰੋਜ਼ ਪੁੱਛਦੇ ਆਓ। ਆਓ ਅੱਜ ਮੈਂ ਤੁਹਾਨੂੰ ਦੱਸਾਂ, ਮੈਨ ਕਸਮ ਹੈ ਆਪਣੀ ਇੱਜ਼ਤ ਤੋਂ ਜਲਾਲਤ ਦੀ, ਮੈਂ ਇਹ ਜਿਹੜੇ ਚਾਦਰ ਦੇ ਥੱਲੇ ਬੈਠੇ ਨੇ ਨਾ, ਇਹਨਾਂ ਦੇ ਸਦਕੇ ਰਹਿ ਗਿਆ ਇਹ ਜੰਨਤ ਜੰਨਤ ਵਾਲਾ ਰੌਲਾ, ਉਹ ਸ਼ਾਇਦ ਮੇਰੇ ਤੋਂ ਨਿਕਲਦਾ ਜਾਂ ਨਿਕਲਦਾ, ਉਹ ਸਰਕਾਰੇ ਇਲਾਮਾ ਤਾਰਕ ਜਮੀਲ ਸਾਹਿਬ ਮੱਦਾ ਜ਼ਿਲ੍ਹਾ ਉਲਾਲੀ, ਖੁਦਾ ਖੁਸ਼ ਰੱਖੇ, ਉਹਨੇ ਸਾਡੇ ਰੌਲੇ ਹੀ ਸਾਰੇ ਮੁਕਾ ਛੜੇ ਨੇ, ਅਤੇ ਬਾਤ ਖਤਮ ਹੋ ਗਈ ਹੈ, ਅਤੇ ਬਾਤ ਬਹਿਸ ਕੋਈ ਕਰਦਾ ਰਹੇ ਅਤੇ ਕਰਦਾ ਰਹੇ, ਰੌਲਾ ਉਹਨਾਂ ਕੱਢ ਛੜਿਆ। ਉਹਨੇ ਕਿਹਾ ਹੈਰਾਨ ਹੈ ਤਾਰਕ ਜਮੀਲ, ਕੋਈ ਜੰਨਤ ਕੀ ਖਾਤਰ ਗਲੇ ਕਾਟ ਰਿਹਾ ਹੈ, ਕੋਈ ਜੰਨਤ ਕੀ ਖਾਤਰ ਘਰ ਜਲਾ ਰਿਹਾ ਹੈ, ਕੋਈ ਜੰਨਤ ਕੀ ਖਾਤਰ ਕੁਫਰ ਕੇ ਫਤਵੇ ਦੇ ਰਿਹਾ ਹੈ, ਕੋਈ ਜੰਨਤ ਕੀ ਖਾਤਰ ਇੱਧਰ ਭਾਗ ਰਿਹਾ ਹੈ, ਕੋਈ ਜੰਨਤ ਕੀ ਖਾਤਰ ਇੱਧਰ ਭਾਗ ਰਿਹਾ ਹੈ, ਜਾਓ ਦੁਨੀਆ ਕੋ ਤਾਰਕ ਜਮੀਲ ਕਾ ਪੈਗਾਮ ਪਹੁੰਚਾ ਦੋ, ਜੰਨਤ ਗਲੇ ਕਾਟਣੇ ਮੇਂ ਨਹੀਂ ਹੈ, ਜੰਨਤ ਘਰ ਜਲਾਨੇ ਮੇਂ ਨਹੀਂ ਹੈ, ਜੰਨਤ ਕੁਫਰ ਕੇ ਫਤਵੋਂ ਮੇਂ ਨਹੀਂ ਹੈ, ਜੰਨਤ ਤੋ ਫਕਤ ਹਸਨ ਹੁਸੈਨ ਕੀ ਏਕ ਨਜ਼ਰੇ ਕਰਮ ਕਾ ਨਾਮ ਹੈ। ਅਲ ਹਸਨ ਵਲ ਹੁਸੈਨ ਸੈਯਦਾ ਹਸਨ, ਹਾਏ ਹਾਏ ਹਾਏ।
ਖੁਦਾ ਦੇ ਬੰਦਿਓ, ਅੱਲਾ ਨੇ ਕਿਸੇ ਘਰ ਨਾਲ ਇਸ਼ਕ ਕੀਤਾ ਹੈ ਤੋ ਮੁਹੰਮਦ ਵਾਲੇ ਮੁਹੰਮਦ। ਵਕਤ ਮਹਿਦੂਦ, ਪੜ੍ਹਨ ਵਾਲੇ ਅਹਿਬਾਬ ਜ਼ਿਆਦਾ, ਤੋ ਮੈਂ ਕੁਝ ਹਿੱਸਾ ਹੈ ਤਕਰੀਰ ਦਾ ਜਿਸ ਨੂੰ ਮੈਂ ਫਿਰ ਕਿਸੇ ਵਕਤ ਜਨਾਬ ਦੀ ਨਜ਼ਰ ਕਰ ਦਿਆਂਗਾ। ਖੁਦਾਵੰਦ ਆਲਮ ਕਬੂਲ ਫਰਮਾਏ ਔਰ ਹਮੇਸ਼ਾ ਇਹ ਮੁਹੱਬਤ ਨਸੀਬ ਹੋਵੇ। ਕਿਆ ਕੋਈ ਹਦੀਸ ਹੈ ਬੁਖਾਰੀ ਸ਼ਰੀਫ 'ਚੋਂ, ਮੁਸਲਿਮ ਸ਼ਰੀਫ 'ਚੋਂ, ਨਿਸਾਈ ਸ਼ਰੀਫ 'ਚੋਂ, ਤ੍ਰਿਮਜ਼ੀ ਸ਼ਰੀਫ 'ਚੋਂ, ਸਨਨ ਇਬਨੇ ਦਾਊਦ, ਸਨਨ ਇਬਨੇ ਮਾਜਾ, ਕੋਈ ਦੁਨੀਆ ਦਾ ਆਲਮ ਸਿਆਸਤਾਂ 'ਚੋਂ ਇੱਕ ਛੋਟੀ ਜਿਹੀ ਹਦੀਸ ਵਿਖਾ ਦੇਵੇ, ਚਾਹੇ ਉਹਦਾ ਕੋਈ ਰਾਵੀ ਹੈ ਜਾਂ ਨਹੀਂ, ਕਿ ਜਿਹਦੇ 'ਚ ਅੱਲਾ ਦਾ ਰਸੂਲ ਆ ਗਿਆ ਹੋਵੇ ਮੇਰੇ ਬਾਅਦ ਹੁਸੈਨ ਨੂੰ ਮਾਰਿਆ ਹੈ। ਕੋਈ ਇੱਕ ਛੋਟੀ ਜਿਹੀ ਕਿ ਅੱਲਾ ਦੇ ਰਸੂਲ ਨੇ ਫਰਮਾਇਆ ਹੋਵੇ ਮੇਰੇ ਬਾਅਦ ਹੁਸੈਨ ਨੂੰ ਮਾਰ ਦਿਆ ਜੀ, ਕੋਈ ਦੁਨੀਆ ਦੀ ਕਿਸੇ ਕਿਤਾਬ। ਫਿਰ ਕਿਉਂ ਮਾਰਿਆ? ਰਸੂਲ ਤਾਂ ਆਖਿਆ ਨਹੀਂ। ਕੀ ਜੁਰਮ ਆਈ ਹੁਸੈਨ? ਮਾਰ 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 ਕੇ ਸ਼ੀਆਂ ਸੁਣੀਆਂ, ਉਹ ਤੁਹਾਡੇ ਨਬੀ ਦਾ ਪੁੱਤਰ ਬੇਗੁਨਾਹ ਮਾਰਿਆ ਗਿਆ, ਨਾ ਸੁਨੀਆਂ ਦਾ ਪੁੱਤਰ ਮਾਰਿਆ ਗਿਆ, ਨਾ ਸ਼ੀਆਂ ਦਾ ਪੁੱਤਰ ਮਾਰਿਆ ਗਿਆ, ਨਬੀ ਦਾ ਪੁੱਤਰ ਅਬਨਾ ਨਾ ਵਾਬ ਨਾ। ਜਨਾਬੇ ਇਬਰਾਹੀਮ ਅਲੈਹਿਸ ਸਲਾਮ ਪੁੱਤਰ ਦੇ ਗਲ 'ਤੇ ਛੁਰੀ ਰੱਖੀ, ਛੁਰੀ ਨਾ ਚੱਲੀ, ਇਸਮਾਈਲ ਬਚ ਗਏ। ਜਿਵੇਂ ਬੇਟਾ ਲੈ ਕੇ ਆਏ ਉਵੇਂ ਬੇਟਾ ਲੈ ਕੇ ਚਲੇ ਗਏ। ਅਤੇ ਜੇ ਕਿਆਮਤ ਵਾਲੇ ਦਿਨ ਹਜ਼ੂਰ ਨੇ ਸੁਣੀਆਂ ਸ਼ੀਆਂ ਦਿਓ ਬੰਨੀਆਂ ਵਾਲੇ ਦੀ ਸਨ ਬੁਲਾ ਕੇ ਪੁੱਛਿਆ ਵੀ ਉਮਤ ਕਿਹਦੀ ਆ? ਉਹ ਯਾ ਰਸੂਲਾ ਸੀ ਤੇਰੀ ਉਮਤ ਸਾਂ। ਫਰਮਾਇਆ ਉਮਤ ਮੇਰੀ ਆਓ, ਇਹ ਗੱਲ ਤਾਂ ਦੱਸੋ, ਜਿਹਦਾ ਬਚ ਗਿਆ ਹੈ ਉਹਦੀ ਯਾਦ ਸਾਰੇ ਮਨਾਉਂਦੇ ਰਹੇ ਹੋ, ਮੇਰਾ ਤਾਂ ਸਾਰਾ ਦਿਨ ਲਾਸ਼ਾਂ 'ਚ ਆਉਂਦਾ ਰਿਹਾ ਹੈ। ਪੁੱਤਰ ਤਾਂ ਬੇਗੁਨਾਹ ਮੇਰਾ ਮਾਰਿਆ ਗਿਆ। ਮਾਰ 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 ਕੇ ਹੁਸੈਨ। ਬੜੇ ਕੋ ਹੌਸਲੇ ਵਾਲਾ ਬੰਦਾ ਹੋਏਗਾ ਜਿਹਦੇ ਮੂੰਹ 'ਚੋਂ ਹਾਏ ਨਹੀਂ ਨਿਕਲੇਗੀ, ਦਲੇਰ ਆਦਮੀ ਹੋਏਗਾ ਜਿਹਦੇ ਮੂੰਹ 'ਚੋਂ ਹਾਏ ਨਹੀਂ ਨਿਕਲੇਗੀ। ਫਜਰ ਤੋਂ ਲੈ ਕੇ ਦੀਗਰ ਤੱਕ 10 ਮੁਹਰਮ ਨੂੰ ਬਾਬਾ ਮਿਸ਼ਤਾਕ ਸ਼ਾਹ ਜੀ, ਯਜ਼ੀਦ ਦੀ ਫੌਜ 'ਚੋਂ ਉਹ ਬੰਦਾ ਕੋਈ ਨਹੀਂ ਜਿਹਦਾ ਹੱਥ ਹੋਵੇ ਅਤੇ ਉਸ ਹੁਸੈਨ ਨੂੰ ਨਾ ਮਾਰੇ। ਥੋੜ੍ਹੀ ਪਿੱਛੇ ਕਰ ਬਾ, ਇੱਥੇ ਨਾ ਪੀਡਾ ਕਰ ਜੋ ਡਿੱਗੇ, ਨਹੀਂ ਥੱਲੇ ਜਾ ਰਹੇ ਬਾ, ਇੱਥੇ ਠੀਕ। ਮਜਮਾ ਹੈ ਜ਼ਿਆਦਾ, ਪਿਛਲੇ ਮਜਮੇ ਨੂੰ ਚਿਹਰਾ ਨਜ਼ਰ ਨਹੀਂ ਸੀ ਆ ਰਿਹਾ। ਪੜ੍ਹਦਾ ਤਾਂ ਮੈਂ ਬਹਿ ਗਈ ਹਾਂ, ਮੇਰੀ ਸਿਹਤ ਇਸ ਕਾਬਲ ਇਤਨੀ ਕੀ ਹੈ, ਬਹਰਹਾਲ ਇਤਨਾ ਮਨ ਮੈਂ ਬੜੇ ਹੀ ਮਾਰਿਆ ਨੇ ਤੁਹਾਡੇ ਇਮਾਮ। ਅੱਛਾ, ਜੋ ਜਿਹਦੇ ਹੱਥ ਆਇਆ ਹੈ ਨਾ ਉਸ ਉਹ ਹੀ ਮਾਰਿਆ, ਅਤੇ ਮਾਰਨ ਵਾਲੇ ਇਹ ਨਹੀਂ ਵੇਖਿਆ ਵੀ ਸ਼ਾਇਦ ਲੱਗਦੀ ਕਿੱਥੇ ਪਈ। ਮੈਂ ਕੋਸ਼ਿਸ਼ ਕਰਨਾ ਵੀ ਮੈਂ ਸਮਝਾ ਸਕਾਂ, ਮਾਹੌਲ ਹੀ ਤਾਂ ਕਮੀ ਕੋਈ ਨਹੀਂ ਜੀ। ਅਕਸਰ ਪੜ੍ਹਨ ਵਾਲੇ ਮਜਲਿਸ ਕਮਜ਼ੋਰ ਹੋਵੇ, ਫੇਲ ਤਾਂ ਮੈਂ ਅੱਜ ਤੱਕ ਆਖੀ ਨਹੀਂ, ਕਮਜ਼ੋਰ ਕਹਿ ਸਕਦਾ, ਤੋ ਉਹ ਮਾਹੌਲ ਦੇ ਜ਼ਿੰਮੇ ਲਾ ਦਿੰਦੇ ਨੇ ਜੀ। ਮਾਹੌਲ ਕੋਈ ਨਹੀਂ ਸੀ, ਮਾਹੌਲ ਕਮਜ਼ੋਰ ਸੀ, ਸਪੀਕਰ ਅੱਛਾ ਨਹੀਂ ਸੀ, ਨਾ ਸਪੀਕਰ ਵੀ ਬਹੁਤ ਅੱਛਾ ਹੈ, ਮਾਹੌਲ ਵੀ ਬਹੁਤ ਅੱਛਾ ਹੈ। ਹੁਣ ਮੈਂ ਆਪ ਨਾ ਸਮਝਾ ਸਕਾਂ ਤਾਂ ਉਹ ਮੇਰੀ ਹੈ, ਮੁਮਨੀਨ ਦੀ ਗਲਤੀ ਹੈ, ਕੋਈ ਨਹੀਂ।
लो जनाब मैं तो अठ नौ बारी आख्या भाई बड़ा ही मारिया ने, बड़ा ही मारिया ने। हूँ उस ते मैं दलील देन लगा। आखिरी बंदे तक सारे बोलोगे, सारे भाई कोई साहब ऐसा ना हो जिहड़ा कि मैं मुखातब निशा होया। सारे मेरे साहब हो, ना लैण की मैंने एडी आदत नहीं, मेरे सारे ही साहब हो जिहड़ा हुसैन की बारगाह च हो मेरा साहब है। बात खत्म हुई। वो छोटा है वड्डा है उन्हें पता है, मेरे वास्ते वो आजादार है। बात खत्म हुई। मैं अठ नौ बारी आख्या बड़ा मारिया ने, बड़ा मारिया ने। हूँ उससे मैं दलील देन लगा। बड़े प्यार नाल बोलिया जे करबला च सारिया तो छोटा कौन आए जी? हाँ जी बोलो जी। जनाबे जी तुसी बोल दो जी, सारिया तो छोटे जनाबे अली असकर। दुन अपनी माँ की कसम है, ऐ सुनी शिया दिन जो कढ़ो ना ते मोमन बन के गा। कुरान ने या यो लजीना आमन आख्या है, मोमन बन के रतोवालिए की गल सुने जे फिर फैसला करे जे सारिया तो छोटा कौन है? जिन्हें सारिया तो छोटे त्रै वारी मारिया है उन्हें वड्डियां कितनी वारी मारिया? जिन्हें सारिया तो छोटे ने त्रै वारी मारिया है उन्हें वड्डियां कितनी वारी? जिहड़ी कोई कमी रह गई वह भी निकल जाए। ऐ कद दे छे महीने के बच्चे का, इतना कद होंदा छे महीने के बच्चे दावी डीगर शिमर ने ऐ गर्दन नालो ला लई, खंजर मार के गर्दन ला लई, पिछे ऐ बच गया। ऐ दे ते दावी डीगर घोड़े भजदे रहे, मैं दसो पिछे बच की गया जेड़ा बहन जोड़ी पाणा आई ते मां जोड़ी। बच की गया बिस्मिल बिस्मिल। उनके मारे ही इतना है, लखां मारन वाले थोड़े जे मरीन वाले। जनाबे दाऊद अलैहि सलाम की उम्मत बड़ी जालम आई। वैसे तो अरब का कल्चर सारा ही जुलम है। कभी महफल मेरे नाल करो ना बैठ के, तो मैं तुम अरब का कल्चर अज कढ़ के दें कि अरब की सन। अच्छा, 70,000 नबी दे कातल जा, तियां अपनियां तियां जिंदा दफन करन वाले, अपनियां तियां कतल करन वाले, गंदा कल्चर। इत हजूर का एहसान है उठे आए। त्रै गल्लां जनाबे दाऊद अलैहि सलाम अपनी उम्मत तो मनवाइया, पर मैं दुआ करके तुहानू गर्क कर देंगा, नहीं तो इत्थे त्रै गल्लां मेरे नाल वादा करो। उन्हें कहा जी हुक्म करो, बददुआ ना करो। तो जनाबे दाऊद अलैहि सलाम ने कहा, पहली गल मनो, आइंदा दुध पींदा बच्चा ना मारिया। पता नहीं कितने बंदे समझे ने, आइंदा दुध पींदा ना मारे। उन्हें कहा ठीक नहीं मारे। दूसरा, तो जनाबे दाऊद अलैहि सलाम ने कहा अगर लड़दियाँ लड़दियाँ अचानक अगे सेहरे आला आ जाए तो सेहरे आला कतल ना करे। उन्हें कहा ठीक है, जिहड़ा शिया है नहीं करेगा उस ते दुख लगेगा। तीसरी, हिचकियां बच गई, अथरू तेज हो गए, ते ढा मार के जनाबे दाऊद अलैहि सलाम आंदे ने कसम जाओ अगर प्यू पिया मरींदा होवे ते धी छुड़ान आ जाए, ते धी दे सामने प्यू ना।
ਫਿਰ ਅਰਬ ਇਸ ਗੱਲ 'ਤੇ ਕਾਇਮ ਹੋ ਗਏ, ਅਰਬ ਇਸ ਗੱਲ 'ਤੇ ਪਾਬੰਦ ਹੋ ਗਏ ਕਿ ਦੁੱਧ ਪੀਂਦਾ ਨਹੀਂ ਮਾਰਨਾ, ਸਿਹਰੇ ਵਾਲਾ ਨਹੀਂ ਮਾਰਨਾ ਅਤੇ ਧੀ ਦੇ ਸਾਹਮਣੇ ਵੀ ਉਹ ਨਹੀਂ ਮਾਰ। ਇਹ ਰਸਮ ਜਾਰੀ ਹੋ ਗਈ, ਰਸਮ ਜਾਰੀ ਹੋ ਗਈ। ਮੱਕੇ ਦੇ ਬਾਜ਼ਾਰ 'ਚੋਂ ਹਜ਼ੂਰ ਨਿਕਲੇ ਤਬਲੀਗ ਵਾਸਤੇ, ਅਤੇ ਅਬੂ ਜੇਲ ਅਬੂ ਲਾਭ ਵਗੈਰਾ ਵਗੈਰਾ ਹਜ਼ੂਰ ਦੇ ਗਲ 'ਚੋਂ ਕੱਪੜਾ ਪਾ ਲਿਆ ਔਰ ਇਸ ਤਰ੍ਹਾਂ ਪਹੁੰਚਾਇਆ। ਹਜ਼ੂਰ ਦੀ ਸਾਂਸ ਰੁਕ ਗਈ ਅਤੇ ਕਿਸੇ ਬੰਦੇ ਆ ਕੇ ਅਸਾਂ ਮੁਹੰਮਦ ਨੂੰ ਕਤਲ ਕਰ ਦਿੱਤਾ ਹੈ। ਰਵਾਇਤ 'ਚ ਮਿਲਦਾ ਹੈ 4 ਸਾਲਾਂ ਦੀ ਬਤੂਲ ਮਾਂ ਦਾ ਬੁਰਕਾ ਪਾਇਆ ਅਤੇ ਬੀਬੀ ਸਾਹਮਣੇ ਆ ਕੇ ਆਉਂਦੀ ਹੈ, ਮੇਰੇ ਬਾਬੇ ਨਾ ਮਾਰੋ ਮੇਰਾ ਭਾਈ ਕੋਈ ਨਹੀਂ, ਮੇਰੇ ਬਾਬੇ ਨਾ ਮਾਰੋ ਮੇਰਾ ਭਾਈ ਕੋਈ ਨਹੀਂ। ਅਬੂ ਜੇਲ ਆਖਿਆ ਛੱਡ ਦਿਓ, ਧੀ ਆ ਗਈ, ਛੋੜ ਦਿਓ। ਯਾਨੀ ਕਿ ਰਸਮਾਂ 'ਤੇ ਕਾਇਮ ਰਹਿ। ਕਰਬਲਾ ਚਾਹ ਕੇ ਸਾਰੀਆਂ ਰਸਮਾਂ ਭੁੱਲ ਗਏ, ਸਾਰੇ ਕਾਨੂੰਨ ਭੁੱਲ ਗਏ, ਦੁੱਧ ਪੀਂਦਾ ਵੀ ਮਾਰਿਆ, ਸਿਹਰਿਆਂ ਵਾਲਾ ਵੀ, ਅਤੇ ਸ਼ਿਮਰ ਮਾਰਨ ਆ ਗਿਆ ਅਤੇ ਧੀ ਛੁੜਾਵੇਂ ਆ ਗਏ। 7 ਜ਼ਰਬਾਂ ਸ਼ਿਮਰ ਮਾਰੀਆਂ, ਇਮਾਮ ਹੁਸੈਨ ਨੂੰ ਜ਼ਖਮ ਨਹੀਂ ਹੋਇਆ। ਸ਼ਿਮਰਾਂ ਦਾ ਮੈਂ ਸਾਰਾ ਜ਼ੋਰ ਲਾ ਕੇ ਮਾਰਨਾ, ਤੈਨੂੰ ਜ਼ਖਮ ਨਹੀਂ ਹੁੰਦਾ। ਇਮਾਮ ਹੁਸੈਨ ਫਰਮਾਇਆ, ਸਿਰਫ ਤੈਨੇ ਦੱਸਣਾ ਆਈ ਮੈਂ ਮਜ਼ਲੂਮ ਹਾਂ ਮਜਬੂਰ ਨਹੀਂ, ਮੈਂ ਹੁਜਤ ਖੁਦਾ ਹਾਂ, ਸਿਰਫ ਤੈਨ ਦੱਸਣਾ ਆਈ ਉਹ ਦੱਸ ਦਿੱਤਾ ਹੈ। ਉਠਾ ਖੰਜਰ ਮਾਰ ਜ਼ਰਬ, ਕੀ ਯਾਦ ਕਰ ਸੇ ਕਿਸੇ ਸ਼ਰੀਫ ਨਾਲ ਵਾਹ ਪਿਆ ਹੈ। ਜਿਹੜਾ ਬੰਦਾ ਸ਼ੀਆ ਹੈ, ਸ਼ੀਆਂ ਦੇ ਘਰ ਜੰਮਿਆ ਹੈ, ਮਾਂ ਦੀ ਝੋਲੀ 'ਚੋਂ ਮੈਂ ਸੁਣਨ ਲੱਗਾ ਹੈ, ਉਹਦਾ ਵਹਿਣ ਨਾ ਆਇਆ, ਮੈਨੂੰ ਬਹੁਤ ਦੁੱਖ ਲੱਗੇਗਾ। ਜਿਸੇ ਸ਼ਿਮਰ 8ਵੀਂ ਜ਼ਰਬ ਮਾਰਨ ਲੱਗਾ ਹੈ ਨਾ, ਇਮਾਮ ਹੁਸੈਨ ਦੇ ਤੱਸੇ ਲੱਭ ਹਿੱਲੇ ਅਤੇ ਆਵਾਜ਼ ਆਈ, ਅੰਮਾ ਹੱਥ ਚਾ ਲੈ, ਰਜ਼ਨ ਬੇਕਜ਼ਾ ਹੀ ਤਸਲੀਮਨ, ਅੰਮਾ ਮੈਂ ਰਾਜ਼ੀ। ਜ਼ਰਬਾਂ ਚੱਲਦੀਆਂ ਆਇਆ ਨਬੀ ਹੱਟਦੇ ਗਏ, ਧੀ ਵੱਧਦੀ ਆਈ, ਧੀ ਜੋ ਆਈ ਆਦੀ ਰਹੀਏ ਨਮਾਰ, ਮੇਰਾ ਤੱਸਾ ਬਾਬਾ ਮਰਹਬਾ ਮਰਹਬਾ ਸਵੈ ਸਗਮ ਦੇ ਕਿਸੇ ਗਮ। ਬੰਦੇ ਮਹੱਲਿਆਂ 'ਚ ਲੜਦੇ ਨੇ, ਅੱਡਿਆਂ 'ਤੇ ਲੜਦੇ, ਬੰਦੇ ਛੁੜਾ ਲੈਂਦੇ, ਧੀ ਦੁਹਾਈਆਂ ਦੇਂਦੀ ਰਹੀਏ, ਕੋਈ ਛੁੜਵਾਇਓ, ਕਿਸੇ ਨਹੀਂ ਛੁੜਵਾਇਓ। 11ਵੀਂ ਜ਼ਰਬ 'ਤੇ ਸੈਯਦਾਦੀ ਆਪਣਾ ਗੱਲ ਪਿਓ ਦੇ ਗੱਲ 'ਤੇ ਜਾ ਰੱਖਿਆ, ਆਦੀ ਰੱਲੇ ਮਾਰ, ਮੈਂ ਬਾਬੇ ਦੇ ਪਾਸ ਜ਼ਿੰਦਾ ਰਹਿ ਕੇ ਕੀ ਕਰ। ਦੁੱਖ ਲੱਗੇਗਾ ਮੈਨੂੰ ਮਾਫ਼ ਕਰ ਦਿਆ, ਦੁੱਖ ਲੱਗੇਗਾ ਮਾਫ਼ ਕਰ ਦਿਆ। 3 ਵਾਰੀ ਸ਼ਿਮਰ ਆਖਿਆ ਸਰ ਜਾ, ਆਦੀ ਰੱਲੇ ਮਾਰ, ਲਫ਼ਜ਼ ਮੈਂ ਹੋਰ ਆਖਾਂਗਾ ਇਸ਼ਾਰੇ ਨਾਲ ਸਮਝਿਆ, ਹਰਾਮਜ਼ਾਦੇ ਸ਼ਿਮਰ ਬੜੇ ਅਦਬ ਦੇ ਨਾਲ ਸੈਯਦਾਦੀ ਨੇ ਪਿਓ ਦੀ ਗਰਦਨ ਤੋਂ ਹਟਾ, ਦੋ ਜ਼ਰਬਾਂ ਮਾਰੀਆਂ, ਦੀਨ ਦਾ ਕਾਬਾ ਢਹਿ ਗਿਆ। ਕਤਲ ਦੇ ਬਾਅਦ ਕਾਤਲ ਨਸ ਜਾਂਦਾ, ਮੈਂ ਪਕੜਿਆ ਨਾ ਜਾ, ਮਗਰ ਸ਼ਿਮਰ ਨਸਿਆ ਨਹੀਂ,
ਸ਼ਿਮਰ ਕਤਲ ਦੇ ਬਾਅਦ ਸੱਜੇ ਹੱਥ ਦੀਆਂ ਉਂਗਲੀਆਂ ਹੁਸੈਨ ਦੀਆਂ ਜ਼ੁਲਫਾਂ 'ਚ ਪਾਈਆਂ। ਮੇਰੀ 50 ਮਿੰਟ ਦੀ ਮਜਲਿਸ ਇੱਕ ਪਾਸੇ, ਮੇਰਾ ਇਹ ਜੁਮਲਾ ਇੱਕ ਪਾਸੇ। ਕਰਬਲਾ ਦੀਵਾਰ ਕੋਈ ਨਾ ਆਈ, ਮਕਾਨ ਕੋਈ ਨਾ ਆਈ, ਮਹੱਲਾ ਕੋਈ ਨਾ ਆਈ, ਖੁੱਲ੍ਹਾ ਮੈਦਾਨ ਆਈ। ਸ਼ਿਮਰ ਜਿਹਦੇ ਚਾਹੁੰਦਾ ਜਾ ਸਕਦਾ ਆਈ। ਤੂੰ ਮੁਸਲਮਾਨ ਏ, ਮੈਂ ਸੈਯਦਾ, ਕੁਰਾਨ ਰੱਖ ਮੇਰੇ ਸਰ ਤੇ। ਹੁਸੈਨ ਦਾ ਸਰ ਲੈ ਕੇ ਉੱਥੋਂ ਗੁਜ਼ਰਿਆ ਏ, ਜਿੱਥੇ ਤਰੇਵੇ ਭੈਣਾ ਕੁਰਾਨ ਲੈ ਕੇ ਖਲੋਤੀ ਏ। ਟੁਰਦਾ ਟੁਰਦਾ ਉੱਥੇ ਗਿਆ ਜਿੱਥੇ ਹਜ਼ਰਤ ਅੱਬਾਸ ਦੀ ਲਾਸ਼ ਪਈ। ਇਸ ਕੋਈ ਐਸੀ ਹਰਕਤ ਕੀਤੀ ਜਿਹੜੀ ਅੱਬਾਸ ਦੇ ਪੁੱਤਰ ਫਜ਼ਲ ਤੋਂ ਬਰਦਾਸ਼ਤ ਨਹੀਂ ਹੋਈ। ਫਜ਼ਲ ਮੂੰਹ ਤੇ ਤਮਾਚੇ ਮਾਰਦਾ ਉੱਥੇ ਆਇਆ ਹੈ ਜਿੱਥੇ ਸਕੀਨਾ ਪਈ ਵੈਣ ਕਰਦੀ ਆਈ। ਸ਼ਾਇਰ ਨੇ ਮੰਦਰ ਲਿਆ ਆਉਂਦਾ ਹੈ, ਰਿਆ ਪੁੱਛਦਾ ਫਜ਼ਲ ਸਕੀਨਾ ਤੂੰ ਉਹਦਿਆਂ ਕਦਮਾਂ ਤੇ ਹੱਥ ਲਾ ਗਏ, ਤੇਰੇ ਪਿਓ ਦਾ ਕਾਤਿਲ ਕਿਉਂ ਹੱਸਦਾ ਏ ਮੇਰੇ ਪਿਓ ਦੀ ਲਾਸ਼ ਤੇ। ਯਾਰ